आवत बजैले गुर दिखे भेजो ब्राड़ दुराड़ा दुड़ाए। जो अगो अगे गए चले हन महाराज रामे वाले दे इलाके दे विच, इधरों सिंह आउंदे महाराज ने वेखे आया कला कला सिंह आ रहा, दो दो चार चार होके रल के आ रहे हैं। जिवें जिवें उन्हां नूं पता लग्या, क्योंकि एक गल होर कही जाती कि महाराज नूं जिहड़े माझे वाले सन इन्हां ने ना उत्थे वडावा लिख के दिता आनंदपुर साहब। पर जिहड़ा इतिहास दसदा है भाई साहब जी भी दस रहे हैं रतन भाई रतन सिंह जी भी कहते वधावा उन्होंने दिता सी जिहड़े झूठे सन, जिहड़े महाराज के टहलुए बने हुए सन जां नौकर चाकर रखे हुए सन, जिहड़े तनखाह ते सन, जिन्हां ने अमृत नहीं पान किया सी, खालसे नहीं बने सन। और दूजे वो जिहड़े उत्थे व्यापार करन आए सन आनंदपुर साहब दे विच, क्योंकि आनंदपुर साहब अजे ही स्थान सी जिहदे किसे किते वी किसे प्रकार का टैक्स नहीं पैंदा सी किसे दे। और वह लोग सन उन्होंने आख्या सी महाराज नू भी असी तेरे सिख नहीं तू साडा गुरु नहीं, उन्होंने लिख के दिता सी। और ज्यादे माझे उठ के आए सन लोग, और कल्ले माझे तो नहीं सीगे, वो दुआबे भी सन, मालवे चो भी लोग सन, और कल्ले इधरों भी नहीं होरां चो भी स्टेटा चो सन, जिवें यूपी गुजरात गुजरूत इन्हां चो भी वो उठ के आए हुए सन। पर महाराज दे आके वो आदा व्यापार करदे सन, उन्होंने महाराज नू लिख के दिता सी। जिहड़े माझे वाले सिंघां दे नाम ये कलंक लग गया सी ना, उन्हां नू ये जिहड़े सिख चाली सन ना इन्हां ने मिटाया सी। अज कई जिहड़े मजहबी सिख हन वह उन्हां चालियां दी निंदिया करदे हन, पर उन्हां चालियां दे विच मजहबी सिख भी मौजूद सन। वह जदों विछड़े हन जिहड़े सिंघ, वह तां विछड़े हन सरसा दे नंदे तो नदी तो रोपड़ों निवड़े विछड़े हन, जिवें जिवें जिहड़ी रात दी हनेरी रात दे विच जिवें जिवें किसे नूं कोई थोह लगी, जिधर कोई रस्ता लग्या उहनूं टप गए। जदों आपदे घरों घरां विच गए हन, बीबियां ने उहनां नूं ठोकरां पाईआं हन, और उहनां नूं आख्या कि जिहदे पिछे तुसीं गए सी जिहड़ा दुनिया दा मालक है, जिहने आपदा सारा परिवार वारता, तुसीं उहनूं छड्ड के आ गए हो, आ चूड़ियां पा लो सलवारां पा लो। इस तरह उन्हां दीआं सिंघणियां ने उन्हां दे पुत्तरां ने उन्हां दे बापां ने उन्हां नूं जदों लांतां पाईआं, उह सारे सिंघ उवें ही मुड़ के आ गए, पर उन्हां ने किसे ने वधावा नहीं लिखिआ। उह जिवें जिवें रल के आ रहे हन, जिवें उन्हां नूं पता लग्गिआ कि सरहद दे वजीद खान ने महाराज दे फिर पिछे हमला करी खड़ा, पिछे लगा है महाराज युद्ध करना है। ਇਹ ਜਿਹੜੇ ਵਿਛੜੇ ਸਿੱਖ ਸਨ ਮਹਾਰਾਜ ਤੋਂ ਆਨੰਦਪੁਰ ਸਾਹਿਬ ਤੋਂ ਸਰਸਾ ਦੇ ਕੰਨੇ ਤੋਂ, ਜਿਹੜੇ ਦੁਆਬੇ ਦੇ ਵੀ ਸਿੱਖ ਸਨ, ਮਾਝੇ ਦੇ ਵੀ ਸਿੱਖ ਸਨ, ਮਾਲਵੇ ਦੇ ਵੀ ਸਿੱਖ ਸਨ, ਬਹੁਤੇ ਇਹ ਅੰਮ੍ਰਿਤਸਰ ਚਲੇ ਗਏ ਸਨ। ਤਾਂ ਫਿਰ ਇਹ ਇਕੱਠੇ ਹੋ ਕੇ ਆ ਰਹੇ ਹਨ ਕਿ ਮਹਾਰਾਜ ਦੀ ਹੁਣ ਜਾ ਕੇ ਸੇਵਾ ਕਰੀਏ। ਇਹ ਮਝੇਲਾਂ ਦਾ ਜਿਹੜਾ ਜਥਾ ਆਉਂਦਾ ਵੇਖਿਆ, ਜਦੋਂ ਸਤਿਗੁਰਾਂ ਨੇ ਦੂਰੋਂ ਮਹਾਰਾਜ ਨੂੰ ਪਤਾ ਲੱਗਿਆ ਕਿ ਨਿਹੰਗ ਸਿੰਘ ਫੌਜ ਆ ਰਹੀ ਹੈ, ਸਿੰਘ ਆ ਰਹੇ ਹਨ, ਤੇ ਮਹਾਰਾਜ ਨੇ ਇੱਕ ਦਰੋ ਜਿਹੜਾ ਬਰਾੜ ਸੀਗਾ ਉਹਨੂੰ ਆਖਿਆ ਜਾ ਆਪਦੀ ਘੋੜੀ ਤੇ। ਇਹ ਨਿੱਕੀਆਂ ਜਿਹੀਆਂ ਘੋੜੀਆਂ ਹੁੰਦੀਆਂ ਹਨ, ਖੱਚਰਾਂ ਟੈਪ ਇਹਨਾਂ ਨੂੰ ਕਹਿੰਦੇ ਸਨ ਟਾਇਰ, ਕਹਿੰਦੇ ਇਹ ਲੈ ਕੇ ਜਾ ਜਾ ਵੇਖ ਕੇ ਆ, ਇਹ ਸਿੰਘ ਤਾਂ ਨਹੀਂ ਆ ਰਹੇ ਹਨ। ਦੇਖ ਆਏ ਤਿੰਨ ਕਹਿਓ ਜੈ ਬਜੈਲ ਮਾੜੇ ਭਏ ਆਏ। ਉਹ ਜਦੋਂ ਆਪਦਾ ਘੋੜੀ ਜੀ ਭਜਾ ਕੇ ਲੈ ਕੇ ਗਿਆ, ਉਹ ਨਿੱਕਾ ਜਿਹਾ ਘੋੜਾ ਆਪਦਾ ਲੈ ਕੇ ਗਿਆ ਨਾ, ਜਦੋਂ ਉਹਨੇ ਵੇਖਿਆ ਕਿ ਉਹ ਆ ਗਏ ਮਾਝੇ ਵਾਲੇ ਸਿੰਘ ਹੈ, ਉਹ ਦੁਬਾਰਾ ਫਿਰ ਨਾਲ ਦੀ ਨਾਲ ਮਹਾਰਾਜ ਕੋਲ ਦੌੜ ਕੇ ਦੌੜਾ ਕੇ ਲਿਆਇਆ, ਕਿਉਂਕਿ ਉਹ ਪੈਦਲ ਆ ਰਹੇ ਸਨ ਉਹ ਜਥੇ ਦੇ ਵਿੱਚ ਕੱਤੇ ਹੋ ਕੇ। ਉਹ ਆ ਕੇ ਮਹਾਰਾਜ ਕਹਿੰਦਾ ਜੀ ਕਿਹੜੇ ਆ ਰਹੇ ਹੋ, ਮਾਝੇ ਵਾਲੇ ਮਾੜੇ ਜਿਹੇ ਬੰਦੇ ਆ ਰਹੇ, ਨਿਕੰਬੇ ਆ ਰਹੇ ਨੇ, ਜਿਹੜੇ ਤੁਹਾਨੂੰ ਉੱਥੋਂ ਛੱਡ ਕੇ ਭੱਜ ਆਏ ਸਨ। ਇਹਨੇ ਜਦੋਂ ਇਹਦੀਆਂ ਗੱਲਾਂ ਕਰ ਰਹੇ ਹਨ ਤਾਂ ਮਹਾਰਾਜ ਨੂੰ ਗੁੱਸਾ ਲੱਗਿਆ। ਮਹਾਰਾਜ ਕਹਿੰਦੇ ਓਏ ਮਾੜੇ ਬੰਦੇ ਕਿਹੜੇ ਹਨ, ਜਿਹਨਾਂ ਨੂੰ ਤੂੰ ਕਹਿ ਰਿਹਾ, ਕਿਹਨਾਂ ਨੂੰ ਤੂੰ ਅਲਾਂਭੇ ਦੇ ਰਿਹਾ ਹੈ। ਚੌਪਈ ਸੁਣ ਸਤਿਗੁਰ ਤਿਸ ਐਸ ਫਰਮਾਇਓ। ਮਹਾਰਾਜ ਕਹਿੰਦੇ ਤੂੰ ਇਹਨਾਂ ਨੂੰ ਬੁਰਾ ਭਲਾ ਨਾ ਕਹਿ। ਮਹਾਰਾਜ ਨੇ ਨਾਲ ਦੀ ਨਾਲ ਉਹਨੂੰ ਵਰਜਣਾ ਕੀਤਾ, ਤੈ ਬਜੈਲ ਕਿਵ ਮਾੜੇ ਬਤਾਇਓ। ਕਹਿੰਦੇ ਤੂੰ ਕੀ ਇਹਨਾਂ ਦੇ ਵਿੱਚ ਮਾੜਾਪਣ ਵੇਖਿਆ ਹੋਏ, ਤੂੰ ਇਹਨਾਂ ਨੂੰ ਮਾੜਾ ਦੱਸ ਰਿਹਾ ਹੈ, ਤੈਨੂੰ ਤਾਂ ਅਸੀਂ ਇਕੱਲਾ ਹੀ ਭੇਜਿਆ ਖਬਰ ਲੈ ਕੇ ਆ, ਕੌਣ ਇਹਦੇ ਹਨ, ਤੂੰ ਐਵੇਂ ਕਈ ਜਾਣਾ ਮਾੜੇ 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 ਬੰਦੇ ਆ ਗਏ, ਮਾੜੇ ਬੰਦੇ ਕੀ ਤੂੰ ਮਾੜਾਪਣ ਵੇਖਿਆ। ਜਿਹੜਾ ਵਧਾਵਾ ਉਹ ਵੀ ਰਾਮਿਆਂ ਨੇ ਲਿਖਿਆ ਗਿਆ ਹੈ। ਇਹ ਮਹਾਰਾਜ ਦੇ ਪਿੱਛੇ ਪਿੱਛੇ ਸਿੰਘ ਤੁਰੇ ਆਏ ਨੇ ਜਥੇ ਦੇ ਵਿੱਚ,
और जदों इत्थे एक भोग सी किसे दा जिहड़े रामे वाले दे चबालिए जिहड़े चौधरी सन जिन्हां दी सरकार दे दरबारे चलदी सी सरकार दरबार नाल ओह वड़ियाईआं खटना चाहुंदे सन। उन्हां ने महाराज नूं आख्या सी असीं तेरे सिख नहीं तूं साडा गुरु नहीं, इह रामे वाले लिखिआ गिआ वधावा। ਤਾਂ ਇਹ ਜਿਹੜੇ ਸਿੰਘ ਸਨ ਇਹ ਜਥੇ ਦੇ ਵਿੱਚ ਆਏ ਸਨ, ਮਾਈ ਭਾਗੋ ਜੀ ਵੀ ਆਈ ਸੀ, ਇਹਨਾਂ ਨੇ ਮਹਾਰਾਜ ਦਾ ਖਹਿੜਾ ਨਹੀਂ ਛੱਡਿਆ, ਇਹ ਮਹਾਰਾਜ ਦੇ ਨਾਲ ਨਾਲ ਹੀ ਤੁਰੇ ਆਏ। ਫੇਰ ਮਜੈਲਣ ਮਤ ਕਹੋ ਮਾੜੇ, ਮਹਾਰਾਜ ਨੇ ਆਖਿਆ ਖਬਰਦਾਰ ਓਏ ਹੁਣ ਜੀ ਤੂੰ ਇਹਨਾਂ ਨੂੰ ਮਾੜਾ ਕਹਿਣਾ ਗਾ, ਅਹੇ ਮਜੈਲ ਤੁਮ ਘਰ ਕੇ ਲਾੜੇ। ਮਹਾਰਾਜ ਕਹਿੰਦੇ ਇਹ ਤਾਂ ਤੁਹਾਡੇ ਘਰਿਆਂ ਦੇ ਲਾੜੇ ਹਨ, ਕਿਉਂਕਿ ਇੱਧਰ ਆਏ ਹਨ ਇਹ ਜਿਹੜੇ ਮਜੈਲ ਹਨ ਜਦੋਂ ਪਾਕਿਸਤਾਨ ਦੀ ਵੰਡ ਹੋਈ, ਔਰ ਉਦੋਂ ਇੱਧਰ ਆਏ ਹਨ, ਜ਼ਿਆਦਾ ਜਿਹੜਾ ਇਲਾਕਾ ਵੀ ਮਿਲਿਆ ਨਾ ਉਹਨਾਂ ਨੂੰ ਮਾਝੇ ਵਾਲੇ ਦੇ ਪਿੰਡਾਂ ਵਾਲੇ ਜਿੰਨੇ ਸਨ ਉਹ ਆਪਣੇ ਮਾਲਵੇ ਦੇ ਵਿੱਚ ਆਏ, ਮਾਲਵੇ ਦੇ ਵਿੱਚ ਉਹਨਾਂ ਨੇ ਆ ਕੇ ਇਹਨੂੰ ਵਸਾਉਣਾ ਕੀਤਾ। ਤਾਂ ਮਹਾਰਾਜ ਨੇ ਪਹਿਲਾਂ ਹੀ ਵਜਨ ਉਤਾਰ ਤੇ ਤੁਮ ਘਰ ਕੇ ਲਾੜੇ, ਔਰ ਪਹਿਲਾਂ ਵੀ ਜਦੋਂ ਜੰਗਾਂ ਜੁੱਦਾਂ ਹੁੰਦੀਆਂ ਸਨ ਉਹ ਖਾਲਸੇ ਨੂੰ ਵੜਨ ਨਹੀਂ ਦਿੰਦੇ ਸੀਗੇ, ਜਦੋਂ ਮੁਗਲ ਤੰਗ ਕਰਦੇ ਸਨ ਖਾਲਸਾ ਦੇ ਘਰਾਂ ਦੇ ਵਿੱਚ ਰਹਿ ਨਹੀਂ ਸਕਦਾ ਸੀਗਾ, ਫਿਰ ਉਹ ਇੱਧਰ ਇਲਾਕੇ ਵਿੱਚ ਹੀ ਆਉਂਦਾ ਸੀ ਖਾਲਸਾ। ਜਦੋਂ ਜ਼ਖਮੀ ਵੀ ਹੋ ਜਾਂਦੇ ਸਨ ਖਾਲਸਾ ਉਦੋਂ ਵੀ ਇੱਧਰ ਇਲਾਕੇ 'ਚ ਆਉਂਦਾ ਸੀ, ਜ਼ਿਆਦਾ ਜਿਹੜਾ ਲੱਖੀ ਜੰਗਲ ਹੈ ਨਾ ਇੱਥੇ ਜ਼ਿਆਦਾ ਆ ਕੇ ਟਿਕਦੇ ਸਨ, ਔਰ ਖਾਲਸੇ ਦੀ ਇੱਥੇ ਨਾ ਲੜਾਈ ਵੀ ਪੜ੍ਹਾਈ ਵੀ ਹੋ ਜਾਂਦੀ ਸੀ ਬਰਾੜਾਂ ਦੇ ਨਾਲ, ਮਿੰਟ 'ਚ ਲੜ ਪੈਂਦੇ ਸਨ ਔਰ ਛੇਤੀ ਛੇਤੀ ਫਿਰ ਆਪਸ 'ਚ ਫਿਰ ਰਾਜ਼ੀ ਹੋ ਜਾਂਦੇ ਸਨ। ਔਰ ਸੁਬੋ ਸੋ ਬੀਓ ਬਰਾੜ ਹੁੱਤ ਪਾਏ, ਔਰ ਜਿਹੜਾ ਖਾਨਾ ਨਾ ਇਹਦਾ ਦੂਜਾ ਭਰਾ ਸੀ ਉਹਦਾ ਨਾਂ ਸੀ ਸੁਬੋ, ਚਾਹੇ ਗੁਰੂ ਤੇ ਕਰਾਮਾਤ ਪ੍ਰਤਾਏ। ਉਹਦੇ ਮਨ ਵਿੱਚ ਹੋਰ ਖਿਆਲ ਆ ਗਿਆ, ਉਹ ਕਹਿੰਦਾ ਕਿ ਗੁਰੂ ਦੇ ਵਿੱਚ ਕਰਾਮਾਤ ਵੇਖੀਏ ਕਿੰਨੀ ਕੋਈ ਕਰਾਮਾਤ ਹੈ ਕਿ ਨਹੀਂ ਹੈਗੀ, ਪ੍ਰਤਾ ਕੇ ਤਾਂ ਵੇਖੀਏ। ਨੇਤਲ ਆਵੇ ਬਹਿ ਦੁੱਧ ਬੋਰੇ, ਉਹ ਜਿੰਨਾ ਚਿਰ ਗੁਰੂ ਜੀ ਰੋਈ ਵਿੱਚ ਰਹੇ ਨਾ ਉਹ ਸੂਬਾ ਬਰਾੜ ਨਾ ਜਦੋਂ ਉਹਦੇ ਨੇੜੇ ਸਨ ਗੁਰੂ ਮਹਾਰਾਜ, ਉਹ ਆਪਦੀ ਬੁਰੀ ਮੱਝ ਦਾ ਜਿਹੜਾ ਦੁੱਧ ਨਾ ਚੋ ਕੇ ਲਿਆਉਂਦਾ ਸੀ ਮਹਾਰਾਜ ਨੂੰ ਹਾਜ਼ਰ ਕਰਦਾ ਸੀ ਦੁੱਧ ਛਕਣ ਲਈ। ਫੇਰ ਲਿਆਏ ਕਾਲੀ ਕੂਰੀ, ਇੱਕ ਦਿਨ ਕਾਲੀ ਮੱਝ ਦਾ ਦੁੱਧ ਲਿਆਇਆ ਜਿਸਦੇ ਸਰੀਰ ਤੇ ਰੱਤੀ ਭਰ ਕੋਈ ਡੱਬ ਨਹੀਂ ਸੀਗਾ, ਇਹਦੇ ਮਨ ਦੇ ਵਿੱਚ ਖਿਆਲ ਸੀ ਕਿ ਵੇਖੀਏ ਕਿ ਮਹਾਰਾਜ ਦੀ ਕਰਾਵਾਤ ਹੈਗੀ ਕਿ ਨਹੀਂ ਹੈਗੀ, ਬੁੱਝ ਦੇਖਣੀ। ਕਹਿੰਦੇ ਜੇ ਹੋਊਗੇ ਦੱਸ ਦੇਣਗੇ ਵੀ ਹਾਂ ਤੂੰ ਰੋਜ਼ ਬੁਰੀ ਦਾ ਲਿਆਉਣਾ ਅੱਜ ਕਾਲੀ ਦਾ ਕਿਉਂ ਲਿਆਇਆ। ਸਤਿਗੁਰ ਹੱਥ ਤਰ ਸੀਸ ਹਲਾਇਓ, ਔਰ ਮਹਾਰਾਜ ਨੇ ਸੂਬੇ ਦੇ ਨਾ ਸਿਰ ਤੇ ਹੱਥ ਰੱਖ ਕੇ ਨਾ ਚੰਗੀ ਤਰ੍ਹਾਂ ਦਾ ਸਿਰ ਲਿਆਉਣਾ ਕਰਤਾ। ਮਹਾਰਾਜ ਕਹਿੰਦੇ ਉਹ ਨਿਕੰਮਿਆ ਕਰਾਮਾਤਾਂ ਵੇਖਣੀਆਂ ਚਾਹੁੰਦਾ ਸਾਡੀਆਂ, ਚੰਗਾ ਸਿੱਖ ਬਣਿਆ ਤੂੰ ਸਾਡਾ, ਕਰਾਮਾਤ ਜਗ ਦੇਖਣ ਆਇਓ। ਵਾਹ ਜਗ ਦੇ ਲੋਕੋ ਕਰਾਮਾਤ ਵੇਖਦੇ ਫਿਰਦੇ ਹੋ, ਗੁਰਾਂ ਦੀਆਂ ਕਰਾਮਾਤਾਂ ਪਰਤਦੇ ਹੋ। ਇਸ ਤਰ੍ਹਾਂ ਮਹਾਰਾਜ ਨੇ ਇਹਨੂੰ ਚੰਗਾ ਲਾ ਕੇ ਬਜੜ ਕੀਤਾ। ਹੇ ਸਿੱਖਾ ਤੈਂ ਕਿਆ ਕੰਮ ਕੀਓ, ਸਤਿਗੁਰੂ ਜੀ ਨੂੰ ਤੁਸੀਂ ਗੁਰੂ ਕਹਿੰਦੇ ਹੋ, ਉਹ ਸਿੱਖੋ ਕੀ ਕੰਮ ਕੀਤਾ ਤੂੰ, ਤੈਨੂੰ ਇੰਨੀ ਵਿਚਾਰ ਨਹੀਂ ਆਈ ਕਿ ਕਰਾਮਾਤਾਂ ਪਰਖਦਾ ਫਿਰਦਾ ਹੈ। ਅੰਤ ਗੁਰਨ ਕੋ ਚਾਹਤ ਲੀਓ, ਤੂੰ ਗੁਰੂਆਂ ਸਾਹਿਬਾਂ ਦਾ ਅੰਤ ਲੈਣਾ ਚਾਹੁੰਦਾ, ਤੂੰ ਸਾਡਾ ਅੰਤ ਵੇਖਣਾ ਚਾਹੁੰਦਾ, ਕਰਾਮਾਤ ਵੇਖਣਾ ਚਾਹੁੰਦਾ, ਕਰਾਮਾਤ ਨਾ ਕਹਿਦਾ। ਜੇ ਹੁਣੇ ਕੋਈ ਭਾਣਾ ਵਰਤਾਈਏ ਫਿਰ ਤੈਨੂੰ ਪਤਾ ਲੱਗੇ ਕਰਾਮਾਤ ਕੀ ਹੁੰਦੀ ਹੈ। ਦੋਹਰਾ ਜੋੜ ਹੱਥ ਸਿੱਖਣ ਕਹਿਓ, ਹਮ ਨਾਰਣ ਜਹ ਛਲ ਕੀੜ, ਉਹਨੇ ਨਾਲ ਦੀ ਨਾਲ ਸੂਬੇ ਨੇ ਹੱਥ ਜੋੜ ਲਿਆ, ਕਹਿੰਦਾ ਮਹਾਰਾਜ ਮੈਨੂੰ ਮਾਫ ਕਰ ਦੋ, ਮੈਂ ਨੀ ਕੰਮ ਕੀਤਾ, ਬਹਾਨੇ ਲਾਉਣ ਲੱਗ ਪਿਆ। ਕਹਿੰਦਾ ਸਾਡੇ ਘਰਦਿਆਂ ਨੇ ਛਲ ਕੀਤਾ ਹੈ, ਉਹਨਾਂ ਨੇ ਕਾਲੀ ਬਾਜ ਦਾ ਜਿਹੜਾ ਦੁੱਧ ਹੈ ਉਹ ਭੇਜਿਆ, ਅੱਜ ਬੁਰੀ ਦਾ ਨਹੀਂ ਭੇਜਿਆ ਗਾ। ਸਤਿਗੁਰ ਕਹੀ ਫਿਰ ਨਾ ਕਰਿਓ, ਅਬ ਹਮ ਬਖਸ਼ਸੋ ਦੇਣ। ਸਤਿਗੁਰੂ ਜੀ ਕਹਿੰਦੇ ਇਸ ਤੋਂ ਬਾਅਦ ਜਦੋਂ ਇਹ ਕੰਮ ਕਰਨਾ ਗਾ ਹੁਣ ਤਾਂ ਇਹਨੂੰ ਅਸੀਂ ਬਖਸ਼ ਦੇਣੇ ਹਾਂ। ਚੌਪਏ ਕਪੂਰੇ ਕਪੂਰੇ ਫਿਰ ਗੱਲ ਆਏ, ਭਾਈ ਸਾਹਿਬ ਜੀ ਕਹਿੰਦੇ ਹਨ ਫਿਰ ਜਿਹੜੀ ਹੁਣ ਗੱਲ ਤੁਰੀ ਆ ਜਿਹੜੀ ਪਿੱਛੇ ਰਹਿ ਗਈ ਸੀ, ਕਪੂਰਾ ਜਿਹੜਾ ਕਤੂਰਾ ਜਿਹਨੂੰ ਮਹਾਰਾਜ ਨੇ ਕਹਿਣਾ ਕੀਤਾ,
इन जरा शराब दिता ओरी गल फिर सुनो। गवाल तुर कण उन खबर कलाई कपूरा अंदरों बेईमान सी उन्हें नाल दी ना तुरकां वाल जड़ी खबर भेजती कि महाराज मेरे इलाके विच विच रहे हैं ले वो बख्श बेशा गुरु फड़ाए वो ड्राकल बंदा आदि वालों फौज तो सच्चा बंदा सी मुगलों तो कहता बेशक तुम गुरु नू फड़ ना करो मैं हम किश उस मदद कराए असी कोई उन्हां दी मदद नहीं की ना करांगे ना ही उन्हों अपने गुरु साहब नू मैं अपने किले विच उतरन दिता है। सो सुन तुरकण तुरत चढ़ आए पहला तो तुरक सी और संगते सन कि पता नहीं खबर है कि गुरु ने फौज इकट्ठी कर ली है जो इन्हें दसा कि थोड़े कुछ सिंह थोड़े घने हैं और जो तुरक सी उन्होंने नाल दी राह चढ़ाई करती है। इत वल भी दई खबर कलाए उन्हें सच्चे होने वास्ते सतगुरां वाले भी खबर भेज दिती है कि महाराज तुहाडे पिछे जिहड़ी फौज है वह चढ़ के आ रही है। उधर उन्होंने कहता तुसी गुरु नू फड़ लो असीं कोई मदद नहीं करते गे उन्हां वाले खबर देती है इधर गुरु साहब वाल भी करती है। आयो आई जब बहु पई और जदो ऐ गल चल पी आ गई फौज आ गई आवाजाई हो गई बैराड़ बिद ठठने की कई ये जड़े बराड़ नौकर रखे हुए सन महाराज ने यह भजन दिया विधिया बना लगे दौड़न का तरीका सोच लगे पूने जल के लए पर आए उस वेले इन्होंने इंतजाम कर लिया जड़े कूने सन पानी दिया मशक कपड़े दिया बढ़ाइया वो इन्होंने तैयार कर लिया हैं कि कदों भी यह रोई ये भजन की लोड़ पवेगी फिर